पेपर रे सारी प्रोसेस मेरी ਤੁਹਾਨੂੰ ਕਹਿੰਦੇ ਤੁਹਾਨੂੰ ਟੈਸਟ ਕਰੇ ਕਿ ਤੁਹਾਡੇ ਕੋਲ ਡਾਕੂਮੈਂਟ ਕੋਈ ਲਾਇਸੈਂਸ ਕੋਈ ਆਰਸੀ ਦੇ ਦੋਗੀ ਤੁਸੀਂ ਆਪਾਂ ਨੂੰ ਦੱਸੋ ਕਿ ਜੈਡ ਬਲੈਕ ਫਿਲਮਾਂ ਸੈੱਟ ਕਿਉਂ ਜੈਡ ਬਲੈਕ ਕੋਈ ਕਰ ਰਹੇ ਬੜੇ ਕਾਂਡ ਹੋਏ ਨੇ ਜੀ ਇਸ ਕਰਕੇ ਚੈੱਕ ਕਰ ਰਹੀਆਂ ਨੇ ਗੱਡੀਆਂ ਗੱਡੀਆਂ ਮੇਰੇ ਕੋਈ ਸਾਰੀਆਂ ਕਰਾਂਗੇ ਸਾਰੀਆਂ ਕਰਾਂਗੇ ਜੀ ਅੱਗੇ ਵੀ ਕੀਤੇ ਨੇ ਜੀ ਅੱਗੇ ਵੀ ਕੀਤੇ ਨੇ ਹਲੋ ਕਿੰਨੇ ਚਾਰ ਦੀ ਕਾਪੀਆਂ ਨੇ ਗੁਰਦਾਸਪੁਰ ਦੇ ਕਾਨੂੰਵਾਨ ਚੌਂਕ ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਹ ਮਹਿਲਾ ਦੀ ਕਾਰ ਦੇ ਸ਼ੀਸ਼ੇ ਜੈੱਟ ਬਲੈਕ ਸਨ ਪੁਲਿਸ ਨੇ ਇਸੇ ਸ਼ੱਕ ਦੇ ਆਧਾਰ ਤੇ ਮਹਿਲਾ ਦੀ ਕਾਰ ਨੂੰ ਰੋਕਿਆ ਜਦੋਂ ਪੁਲਿਸ ਨੇ ਔਰਤ ਤੋਂ ਪੁੱਛਗਿੱਛ ਕਰਨੀ ਚਾਹੀ ਅਤੇ ਉਸ ਤੋਂ ਗੱਡੀ ਦੇ ਕਾਗਜ਼ ਮੰਗੇ ਤਾਂ ਔਰਤ ਨੇ ਆਪਣੇ ਆਪ ਨੂੰ ਕਾਰ ਅੰਦਰ ਲੌਕ ਕਰ ਲਿਆ ਦਰਅਸਲ ਜਦੋਂ ਪੁਲਿਸ ਕਾਰ ਦੇ ਨੇੜੇ ਜਾਂਦੀ ਸੀ ਤਾਂ ਉਹ ਸ਼ੀਸ਼ੇ ਵੀ ਬੰਦ ਕਰ ਲੈਂਦੀ ਸੀ ਇਹ ਡਰਾਮਾ ਕਰੀਬ ਇੱਕ ਘੰਟਾ ਚੱਲਿਆ ਆਖਿਰ ਲੇਡੀਜ਼ ਪੁਲਿਸ ਦੀ ਮਦਦ ਦੇ ਨਾਲ ਕਾਰ ਨੂੰ ਕਿਸੇ ਤਰ੍ਹਾਂ ਖੁਲਵਾਇਆ ਗਿਆ ਉਦੋਂ ਤੱਕ ਸੜਕ ਤੇ ਲੰਮਾ ਜਾਮ ਲੱਗਾ ਰਿਹਾ ਇਸ ਦੌਰਾਨ ਪੁਲਿਸ ਅਤੇ ਔਰਤ ਨੇ ਇੱਕ ਦੂਜੇ ਤੇ ਦੁਰਵਿਵਹਾਰ ਦੇ ਦੋਸ਼ ਵੀ ਲਾਏ ਨੇ ਕਿਉਂਕਿ ਬੱਚਿਆਂ ਨੇ ਕਿਤੇ ਫਿਲਮ ਲਾਈ ਸੀਗੀ ਮੈਨੂੰ ਨਹੀਂ ਪਤਾ ਸਟਿਲ ਇਹ ਮੇਰੀ ਆਪਣੇ ਨਾਂ ਤੇ ਗੱਡੀ ਹੈ 2004 'ਚ ਮੈਂ ਚੰਡੀਗੜ੍ਹ ਤੋਂ ਕਢਾਈ ਹੈ ਔਰ ਮੇਰੇ ਨਾਂ ਤੇ ਚੱਲ ਰਹੀ ਹੈ ਇਹਦੇ 'ਚ ਕੋਈ ਵੀ ਰੋਂਗ ਹਾਂਜੀ ਪਹਿਲਾਂ ਨਾਕਾਬੰਦੀ ਹੈਗੀ ਇੱਥੇ ਨਹੀਂ ਕੋਈ ਨਾਕਾਬੰਦੀ ਨਹੀਂ ਗੱਡੀ ਪਿੱਛੋਂ ਆਈ ਹੈ ਮੈਂ ਪਿੱਛੋਂ ਹਸਪੀਟਲ ਤੋਂ ਆ ਰਹੀ ਸੀਗੀ ਇੱਥੇ ਆ ਕੇ ਟਰਨ 'ਚ ਪਹਿਲਾਂ ਤਾਂ ਇਹਨਾਂ ਨੇ ਰਸਤਾ ਹੀ ਨਹੀਂ ਦਿੱਤਾ ਮੈਨੂੰ ਮੈਂ ਪਿੱਛੋਂ ਹਾਰਨ ਦਿੱਤਾ ਇਹਨਾਂ ਦਾ ਡਰਾਈਵਰ ਡਰਾਈਵ ਕਰ ਰਿਹਾ ਸੀਗਾ ਗੱਡੀ 'ਚ ਰੋਡ ਤੋਂ ਰਸਤਾ ਨਹੀਂ ਦੇ ਰਹੇ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਨਹੀਂ ਮੈਂ ਭਾਜੀ ਕੋਈ ਮਿਸਬਿਹੇਵ ਨਹੀਂ ਕੀਤਾ ਮੈਂ ਉੱਥੋਂ ਟਰਨ ਲੈ ਰਹੀ ਪਿੱਛੋਂ ਕਾਨੂੰਨ ਰੋਡ ਤੋਂ ਮੈਂ ਆ ਰਹੀ ਸੀਗੀ ਇੱਥੋਂ ਮੈਂ ਟਰਨ ਲੈਣਾ ਪਹਿਲਾਂ ਤਾਂ ਪਿੱਛੋਂ ਇਹਨਾਂ ਨੇ ਰਸਤਾ ਹੀ ਨਹੀਂ ਮੈਨੂੰ ਦਿੱਤਾ ਦੈਨ ਅੱਗੇ ਆ ਕੇ ਮੈਂ ਇੱਥੋਂ ਟਰਨ ਲਿਆ ਤੇ ਇਹਨਾਂ ਨੇ ਮੇਰੀ ਗੱਡੀ ਇੱਥੇ ਰੋਕ ਜਿਸ ਤਰ੍ਹਾਂ ਕਹਿੰਦੇ ਵੀ ਤੇ ਫਿਲਮ ਲਗਾਈ ਹੈ ਤੁਹਾਡੇ ਕੋਲ ਕਾਗਜ਼ ਕੋਈ ਨਹੀਂ ਹੈ ਗੱਡੀ ਦਾ ਨਹੀਂ ਭਾਜੀ ਕਾਗਜ਼ ਹੈਗੇ ਨੇ ਬਟ ਮੈਂ ਸਿਰਫ ਤੁਹਾਨੂੰ ਦੱਸ ਰਹੀ ਹਾਂ ਕਿ ਮੇਰੇ ਫਾਦਰ ਠੀਕ ਨਹੀਂ ਸੀ ਮੈਂ ਹਸਪੀਟਲ ਤੱਕ ਗਈ ਸੀਗੀ ਉਧਰੋਂ ਮੈਂ ਵਾਪਸੀ ਤੇ ਹੁਣ ਪਿੰਡ ਜਾ ਰਹੀ ਸੀਗੀ ਮੈਨੂੰ ਨਹੀਂ ਪਤਾ ਸੀਗਾ ਇਹਨਾਂ ਨੂੰ ਡਾਕੂਮੈਂਟ ਚਾਹੀਦੇ ਆ ਜੇ ਚਾਹੀਦੇ ਆ ਤਾਂ ਮੈਂ ਕੋਈ ਰੋਂਗ ਨਹੀਂ ਹੈ ਭਾਜੀ ਮੇਰੇ ਕੋਲ ਓਰੀਜਨਲ ਡਾਕੂਮੈਂਟ ਮੈਂ ਮੰਗਾ ਦਿੰਦੀ ਹਾਂ ਫਿਰ ਰਿਕੁਐਸਟ ਕੀਤੀ ਤੇ ਆਪਾਂ ਮੰਗਾ ਸਕਦੇ ਹਾਂ ਮੈਂ ਭਾਜੀ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਪੈਕੇ ਕਿੰਨਾ ਹੋ ਗਿਆ ਜੀ ਇੱਕ ਘੰਟਾ ਨਹੀਂ ਘੰਟਾ ਤੇ ਭਾਜੀ ਹੁਣ ਪਿੰਡੋਂ ਟਾਈਮ ਲੱਗੂਗਾ ਹੀ ਆਉਂਦੇ ਆ ਇੰਨੀ ਜਲਦੀ ਤਾਂ ਕੋਈ ਵੀ ਨਹੀਂ ਆਵੇ ਨਹੀਂ ਪਤਾ ਕਿ ਜਿਹੜਾ ਇਮੀਡੀਏਟਲੀ ਲੈ ਕੇ ਪੇਪਰ ਆ ਜਾਊਗਾ ਇਹ ਵੀ ਦੇਖੋ ਨਾ ਪੇਪਰ ਵੀ ਅੱਜ ਮੇਰੇ ਲੋਕਰ 'ਚ ਹੀ ਪਏ ਹੋਏ ਆ ਅਸੀਂ ਗੱਡੀ ਬੌਂਡ ਕਰਤੀ ਹੈ ਜੀ ਤੁਹਾਨੂੰ ਮੈਡਮ ਕੌਣ ਆ ਰਿਹਾ ਡਾਕੂਮੈਂਟ ਲੈ ਕੇ ਤੁਹਾਡੇ ਜੀ ਭਾਜੀ ਮੇਰੇ ਫਾਸਾ ਹਸਪੀਟਲ ਨੇ ਕੋਈ ਨਹੀਂ ਆ ਰਿਹਾ ਮੈਂ ਖੁਦ ਜਾ ਕੇ ਲੈ ਕੇ ਆਵਾਂਗੀ ਔਰ ਮੇਰੇ ਹੀ ਲੋਕਰ 'ਚ ਪਏ ਹੋਏ ਆ ਡਾਕੂਮੈਂਟ ਦੋਨੋਂ ਗੱਡੀਆਂ ਦੇ ਮੇਰੇ ਕੋਲ ਪੇਪਰ ਨੇ ਬੱਚਿਆਂ ਨੇ ਕਿਤੇ ਲਾਈ ਸੀ ਇਹਨੂੰ ਰਿਮੂਵ ਕਰ ਦਿੰਦੇ ਇਹੀ ਰਿਕੁਐਸਟ ਕਰ ਸਕਦੇ ਆਪਾਂ ਤੁਹਾਡੇ ਫਾਦਰ ਵੀ ਪੁਲਿਸ ਚ ਹਾਂਜੀ ਉਹ ਵੀ ਪੁਲਿਸ ਡਿਪਾਰਟਮੈਂਟ ਚੋਂ ਰਿਟਾਇਰ ਹੋਏ ਆ ਹੁਣ ਮੈਂ ਪਰ ਉਹ ਪੁਲਿਸ ਕਹਿ ਰਹੀ ਹੈ ਜੀ 1 ਘੰਟੇ ਤੋਂ ਕਹਿੰਦੇ ਤੁਹਾਡੇ ਨਾਲ ਗੱਲ ਕਰ ਰਹੇ ਤੁਸੀਂ ਬਾਹਰ ਹੀ ਨਹੀਂ ਨਿਕਲਿਆ ਮੈਂ ਭਾਜੀ ਬਾਹਰ ਨਹੀਂ ਨਿਕਲਣਾ ਮੇਰਾ ਲੋਕਲ ਏਰੀਆ ਥੋੜਾ ਜਿਹਾ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਮੈਂ ਕਿਹਾ ਇੱਕ ਲੜਕੀ ਹੋਣ ਦੇ ਨਾਤੇ ਤੁਸੀਂ ਪਲੀਜ਼ ਮੇਰੀ ਮਜਬੂਰੀ ਨੂੰ ਸਮਝੋ ਮੇਰਾ ਲੋਕਲ ਏਰੀਆ ਗੱਡੀ ਦਾ ਨੰਬਰ ਕੋਈ ਟਰੱਕ ਦਾ ਨੰਬਰ ਕਹਿ ਨਹੀਂ ਭਾਜੀ ਮੇਰਾ ਕੋਈ ਟਰੱਕ ਦਾ ਨੰਬਰ ਨਹੀਂ ਮੇਰੀ ਚਲੋ ਆਰਸੀ ਮੇਰੇ ਕੋਲ ਪਈ ਆ ਮੇਰੇ ਕੋਲ ਬਕਾਇਦਾ ਇਹਦੇ ਪੇਪਰ ਹੈਗੇ ਡਾਕੂਮੈਂਟ ਹੈਗੇ ਇਸ ਬਾਰੇ ਪਤਾ ਲੱਗਾ ਹੈ ਕਿ ਗਾਲੀ ਫਿਲਮ ਲੱਗੀ ਹੋਈ ਹੈ ਗੱਡੀ ਐਸਐਚਓ ਸਾਹਿਬ ਨੇ ਰੋਕੀ ਸੀਗੀ ਤੇ ਅਸੀਂ ਮੌਕੇ ਤੇ ਆਏ ਹਾਂ ਉਸੇ ਟਾਈਮ ਮੈਡਮ ਨੂੰ ਕਾਗਜ਼ ਪੁੱਛੇ ਆ ਮੈਡਮ ਕੋ ਪੇਪਰ ਇੱਕ ਵੀ ਨਹੀਂ ਹੈਗਾ ਕਾਲੀ ਫਿਲਮ ਲੱਗੀ ਹੋਈ ਹੈ ਜੇ ਮੈਡਮ ਨੂੰ ਪੁੱਛਦੇ ਆ ਮੈਡਮ ਅੱਗੋ ਗੱਡੀ ਦਾ ਲੌਕ ਕਰ ਲੈਂਦੇ ਆ ਜਾਂ ਗੱਡੀ ਦਾ ਸ਼ੀਸ਼ਾ ਤਾਅ ਕਰ ਲੈਂਦੇ ਉਹ ਸਾਡੇ ਨਾਲ ਗੱਲ ਹੀ ਨਹੀਂ ਕਰ ਰਹੇ ਅੱਗੋ ਮਿਸਬਿਹੇਵ ਕਰ ਰਹੇ ਸਾਨੂੰ ਅੱਧਾ ਘੰਟਾ ਹੋ ਗਿਆ ਗੱਡੀ ਦੇ ਲੌਕ ਖਲਾਉਂਦਿਆਂ ਨੂੰ ਉਹ ਗੱਲ ਨਹੀਂ ਕਰਦੇ ਪਏ ਇਹ ਲੜੀ ਕਹਿ ਰਹੀ ਜਿਹੜੀ ਬੜੀ ਮੈਂ ਨਾ ਬਤਮੀਜੀ ਕੀਤੀ ਹੈ ਕੋਈ ਬਤਮੀਜੀ ਨਹੀਂ ਸਰ ਅਸੀਂ ਆਪ ਗੱਲ ਕੀਤੀ ਹੈ ਨਾਲ ਸਾਡੇ ਅਫਸਰ ਨੇ ਅਸੀਂ ਗੱਲ ਕਰ ਰਹੇ ਹਾਂ ਉਹ ਸਾਡੇ ਨਾਲ ਕੋਈ ਗੱਲ ਨਹੀਂ ਕਰ ਰਹੇ ਉਹ ਫੋਨ ਤੇ ਲੱਗੇ ਨੇ ਅੰਦਰ ਤੇ ਸਾਨੂੰ ਕਹਿੰਦੇ ਵੀ ਅਸੀਂ ਮੈਂ ਕਿਸੇ ਅਫਸਰ ਨਾਲ ਗੱਲ ਕਰ ਰਹੀ ਹਾਂ ਉਹ ਆ ਜਾਣਗੇ ਆਪ ਹੀ ਗੱਲ ਕਰਨਗੇ ਅਸੀਂ ਉਹ ਤੁਹਾਨੂੰ ਦੱਸਣਗੇ ਤੁਸੀਂ ਕੌਣ ਹੁੰਦੇ ਹੋ ਉਹ ਸਗੋਂ ਸਾਨੂੰ ਮਿਸਬਿਹੇਵ ਕਰ ਰਹੀ ਅਸੀਂ ਉਹਨੂੰ ਰਿਕੁਐਸਟ ਕਰਕੇ ਕਹਿ ਰਹੇ ਹਾਂ ਕਿ ਤੁਸੀਂ ਖੋਲੋ ਇਹਨੂੰ ਕੀ ਕਾਰਵਾਈ ਕੀਤੀ ਜਾਏਗੀ ਵੈਸੇ ਕੀ ਹੋਣਾ ਚਾਹੀਦਾ ਸਰ ਇਹਦੀ ਗੱਡੀ ਦੇ ਪੇਪਰ ਨਹੀਂ ਹੈਗੇ ਬਿਲਕੁਲ ਨਹੀਂ ਹੈਗੇ ਨਾ ਲਾਇਸੈਂਸ ਨਾ ਆਰਸੀ ਹੈ ਕੋਈ ਪੇਪਰ ਨਹੀਂ ਲੇਡੀ ਕੋਲ ਤੇ ਇਹ ਬਾਉਂਡੀ ਹੋਏਗੀ ਸਰ ਜੇ ਅਸੀਂ ਮੰਗ ਰਹੇ ਜਾਂ ਦੇ ਦੇਣ ਸਾਨੂੰ ਤੇ ਚਲੋ ਜੋ ਹੋਏਗੀ ਕਾਰਵਾਈ ਉਹ ਤੇ ਹੋਏਗੀ ਕੋਈ ਤੇ ਲੇਡੀ ਤੇ ਵੀ ਕਾਰਵਾਈ ਕੀਤੀ ਜਾਏਗੀ ਇਸ ਬਾਰੇ ਸਰ ਸਾਡੇ ਸੀਨੀਅਰ ਅਫਸਰ ਕਰਨਗੇ ਜੋ ਆਪਣੇ ਗੱਡੀ ਹੈ ਜੀ ਅਸੀਂ ਦੇਖੀ ਜੈਟ ਬਲੈਕ PB06F6966 ਤੇ ਇੱਥੇ ਇੱਕ ਮੈਮ ਨੇ ਸਾਡੇ ਲੇਡੀ ਕਾਂਸਟੇਬਲ ਵੀ ਖੜੇ ਨੇ ਵੀ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਜੈੱਟ ਬਲੈਕ ਫਿਲਮ ਕੀਤੀ ਪਈ ਹੈ ਤੁਸੀਂ ਆਪਣੇ ਡਾਕੂਮੈਂਟ ਦਿਖਾ ਦਿਓ ਹੈ ਨਾ ਜੈੱਟ ਬਲੈਕ ਜਿਹਦਾ ਉੱਤੇ ਕੋਈ ਵੀ ਨਹੀਂ ਦਿਖਦਾ ਵੀ ਕੌਣ ਆ ਕੌਣ ਨਹੀਂ ਤੇ ਉਹ ਨਾ ਤਾਂ ਆਪਣੇ ਡਾਕੂਮੈਂਟ ਦਿਖਾ ਰਹੇ ਨੇ ਅਤੇ ਨਾ ਹੀ ਕਹਿ ਰਹੇ ਵੀ ਮੈਂ ਕੋਈ ਜੈੱਟ ਬਲੈਕ ਫਿਲਮ ਉਤਾਰਨੀ ਆ ਅਤੇ ਇਹਨਾਂ ਨੂੰ ਰੋਕਿਆ ਤਾਂ ਨਾ ਹੀ ਉਹ ਆਪਣਾ ਕੋਈ ਡਾਕੂਮੈਂਟ ਇਸ ਤਰ੍ਹਾਂ ਕੁਛ ਨਹੀਂ ਦਿਖਾ ਰਹੇ ਜੀ ਇਹ ਕਾਹਦੇ ਸਮਾਜ ਦੇ ਨਾਕਾ ਲਗਾਇਆ ਅਸੀਂ ਜੀ ਆ ਰਹੇ ਸੀ ਸਡਨਲੀ ਮਸਾਂ ਖਲੋਤੇ ਸੀ ਜੈੱਟ ਬਲੈਕ ਫਿਲਮ ਦੇਖੀ ਵੀ ਇਹ ਕਿਹੜੀ ਗੱਡੀ ਆ ਤੇ ਇਹਨਾਂ ਨੂੰ ਰੋਕਣ ਕਿਹਾ ਵੀ ਤੁਸੀਂ ਜੈੱਟ ਫਿਲਮ ਕੋਈ ਪਰਮਿਸ਼ਨ ਹੈਗੀ ਆ ਇਹਨਾਂ ਕੁਛ ਨਹੀਂ ਆਪਣੀ ਪਰਮਿਸ਼ਨ ਨਹੀਂ ਦੱਸੀ ਤਾਂ ਨਾ ਹੀ ਕੋਈ ਆਪਣਾ ਡਾਕੂਮੈਂਟ ਦੇ ਰਹੇ ਪਹਿਲਾਂ ਵੀ ਤੁਹਾਨੂੰ ਪਤਾ ਜੀ ਜੈੱਟ ਫਿਲਮ ਗੱਡੀਆਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਆਉਂਦੀ ਹੈ ਜੈੱਟ ਬਲੈਕ ਆਲਰੇਡੀ ਬੈਨ ਆ ਜੀ ਗੱਡੀ ਬਾਉਂਡ ਕਰਨ ਜਾ ਰਹੇ ਜ਼ਿਆਦਾ ਬਾਉਂਡ ਹੀ ਕਰਾਂਗੇ ਜੀ ਹੁਣ ਤਾਂ ਮਹਿਲਾ ਪੁਲਿਸ ਆਈ ਹੈ ਇਹ ਲੜੀ ਬਾਹਰ ਗੱਲਬਾਤ ਕੀਤੀ ਲੜੀ ਨੇ
उक्त महिला ने दस्या कि वह हस्पताल जा रही सी, बच्चियां ने कार ते जेड ब्लैक शीशे लगा दिते। कार उसके नाते है जो उसने चंडीगढ़ तो खरीदी सी। औरत ने पुलिस ते उसनु हस्पताल लेट करौन करन दा दोष लाया है। औरत ने दस्या कि एथे कोई नाका नहीं लगा होया सी, जदों कार लेके अगे आई ता पुलिस ने पिछा करके उसनु रोक लिया। गुरदासपुर दे कानूवान चौंक दे विच इक महिला दे वलों हाई वोल्टेज ड्रामा करन दा मामला सामने आया है। ए महिला दी कार दे शीशे जेड ब्लैक सन। पुलिस ने इसे शक दे आधार ते महिला अधिकार नु रोकिया सी। ब्यूरो रिपोर्ट NC7 न्यूज़।